ਗੁਰਮੁਖ ਪਿਆਰਿਓ ਦੀਵਾਨ ਤੋਂ ਵਾਪਸ ਆ ਰਹੇ ਆ ਤੇ ਦੇਖੋ ਅੱਗੇ ਸੜਕ ਦਾ ਕੰਮ ਚੱਲ ਰਿਹਾ, ਰੋਕ ਲਿਆ ਸਾਨੂੰ। ਦੇਖੋ ਹੁਣ ਕਿਦੋਂ ਲੰਘਾਉਣਗੇ। ਇੱਕ ਆ ਗਿਆ ਬਲਡੋਜ਼ਰ। ਗੁਰਮੁਖ ਪਿਆਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੀ ਨਿਊ ਵਲੌਗ ਵਿੱਚ। ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਅੱਜ ਹੈ 9 ਸਤੰਬਰ